प्यारे दर्शकों, रखड़ी का त्यौहार आ रहा है। रखड़ी दे बारे बहुत सारिया कथा ने, कहानियां ने। उत्तरी भारत दे विच रखड़ी का त्यौहार बहुत ज़्यादा मनाया जाता है। विदेशों विच भी जिथे जिथे उत्तरी भारत तो गए लोग रहिंदे आ, उत्थे उत्थे रखड़ी का त्यौहार भी मनाया जाता है। भारत तो अलावा नेपाल विच, बंगलादेश विच अते कुछ परिवार पाकिस्तान विच भी रखड़ी का त्यौहार मनाउंदे ने। इस तरह लग्या कि रखड़ी बारे अपने चैनल पर कुछ गलबात की जाए। तो गलबात अपने नाल अज करनगे चरणजीत कौर, जिहड़े कि लोकधारा दे विज्ञानी भी ने, ते रखड़ी निश्चय ही भैण आ, वो भरावां नूं बंधदे भी रहे आ। तो रखड़ी बारे जिहड़ी गलबात करनी आ, उस बारे जो मैं कुछ जानकारी एकत्र कर रहा सी, तां पता लग्या कि ये रक्षका शब्द तो बनया, संस्कृत दे रक्षता तो रखड़ी, रख, रक्षा, रक्षका। तो बुनियादी तौर पर मैं जी गल चरणजीत जी जिथों तुम्हें पूछनी चाह रहा है कि की मुढ़ तो ही जी रखड़ी आ वो भैन भरावान के प्रतीक वजो ही सी जां रक्षा वजो सीगी, तुसीं इहदे बारे किवें सोचदे हो? देखो जी रखड़ी बारे ना कई तरह दियां मिथां जां आपां कह लईए गल्लां बातां प्रचलित ने साडी लोकधारा दे विच। कुछ गल्लां मिथ्यासक ने, इन्हां दे विच इतिहासक तत्थ किन्ने क ने इह वी हजे छानबीन करनी पैंदी हैगी। मैनूं इक कथा याद आ रही है जिस दे विच कृष्ण युधिष्ठिर नाल जदों गल्लबात करदा उदों कहिंदा कि इक वार जदों देवते ते राक्ष आपस दे विच युद्ध कर रहे सी, ते उहदे विच देवते आ उह काफी कह लईए कि लग्या कि हारन लगे ने, ते राक्ष काफी उहनां दे उत्तों दी पै गए। ते जदों इंद्र देवता दी पत्नी नूं पता लग्या कि जिहड़े देवता ने उह हार रहे ने, तां उसने कहा मेरे कोले इक इहो जिहा कह लईए कि मेरे को एक ऐसी वस्त है जिस दे नाल जिहड़े देवते ने ओह युद्ध जित सकदे ने। इंद्र देवते ने पुछा भी एहो जिहा तेरे कोल किहड़ा जादू मंत्र है, तां उसने एक सूत दा धागा लिया ते उस दे गुट ते बन दिता। उसने कहा भी जाओ हुण तुसीं युद्ध नहीं हारोंगे। जब ये जिहड़ियां मिथां ने, ये जिहड़ियां गल्लां ने, जदों असीं इन्हां दी छानबीन करदे आ तां सानूं लगदा ये रख है, ये रखिया नाल जुड़ी हुई है, इस दे नाल मनोबल वधदा है। रखड़ी बल्कि जे आपां देखिए एक कमिटमेंट है। उसने कहा कि जाओ तुसीं लड़ाई करो, हारोंगे नहीं। इस दे नाल देवतां दा मनोबल इन्ना वध गया कि ओह युद्ध जित गए जी। असल दे विच कुछ इस तरह भी जे आपां जोड़ीए तां जिहड़े साडे पुराने त्योहार ने ना, उह लगभग सारे त्योहार चरणजीत जी जादू चिंतन नाल जुड़दे। जादू चिंतन दे विच इह गल प्रमुख हुंदी है कि जे तुसीं ऐ ऐ अनुष्ठान इस विधि नाल करोगे तां उहदा ऐ ऐ फल प्राप्त होवेगा। उहदे विच बहुती जिहड़ी धर्म वाली प्रार्थना नहीं हुंदी ते विज्ञान वाला यथार्थ नहीं हुंदा। उहदे विच जिहड़ा ज्यादातर हैगा उहदे विच इह कि मंत्र मारना, इह जंतर मंतर तंत्र आ जिहड़े तिन्ने जुड़े हुए आ, ते इक तरां दा इह मंत्र आ जां इक तरां दा यंत्र आ कि उह रख आ उह जिहड़ी कवच वजों कम करदी। हो सकदा है जिहड़ा ਦਾ ਆਰੰਭ ਹੈਗਾ ਉਹ ਇਹ ਵੀ ਹੋਵੇ ਕਿ ਕੋਈ ਇਹ ਹਥਿਆਰ ਰੂਪ ਦੇ ਵਿੱਚ ਕੋਈ ਚੀਜ਼ ਪਹਿਨੀ ਜਾਂਦੀ ਹੋਵੇ, ਉਹਦਾ ਸੰਕੇਤ ਬਚਿਆ ਹੋਵੇ ਕਿ ਗੁੱਟ ਵੱਢਿਆ ਨਾ ਜਾਵੇ। ਅਕਸਰ ਇਸੇ ਦੇ ਹੱਥਾਂ ਦੇ ਵਿੱਚ ਕੜੇ ਪਾਏ ਜਾਂਦੇ ਸੀ ਜਾਂ ਬਾਜੂ ਬੰਦ ਪਾਏ ਜਾਂਦੇ ਸੀਗੇ ਕਿ ਤਾਂ ਕਿ ਹੱਥ ਵੱਢਿਆ ਨਾ ਜਾਵੇ, ਗੁੱਟ ਵੱਢਿਆ ਨਾ ਜਾਵੇ ਲੜਾਈ 'ਚ। ਇਹ ਕਿਸੇ ਹਥਿਆਰਾਂ ਦਾ, ਪੁਰਾਣੇ ਹਥਿਆਰਾਂ ਦਾ ਸੰਕੇਤ ਰੂਪ ਵੀ ਹੋ ਸਕਦਾ, ਤੇ ਇਹ ਜਾਦੂ ਚਿੰਤਨ ਦਾ ਪ੍ਰਤੀਫਲ ਵੀ ਹੋ ਸਕਦਾ ਹੈਗਾ। ਮੈਂ ਜਿਹੜੀ ਗੱਲ ਤੁਹਾਡੇ ਤੋਂ ਅੱਗੇ ਪੁੱਛਣੀ ਚਾਹੁੰਦਾ ਹੈ ਕਿ ਇਹ ਤੁਹਾਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਮਿੱਥ ਕਥਾਵਾਂ ਇਹਦੇ ਬਾਰੇ ਪ੍ਰਚਲਿਤ ਆ, ਪਰ ਇਹ ਕਦੋਂ ਲੱਗਦਾ ਹੈਗਾ ਕਿ ਵੀ ਇਹ ਭੈਣ ਭਰਾ ਦਾ ਪ੍ਰਤੀਕ ਬਣ ਗਿਆ? ਕਿਉਂਕਿ ਮੈਂ ਇੱਕ ਥਾਂ ਤੇ ਪੜ੍ਹ ਰਿਹਾ ਸੀਗਾ ਕਿ ਜਿਹੜੇ ਗਣੇਸ਼ ਦੇ ਪੁੱਤਰ ਸੀਗੇ ਸ਼ੁਭ ਤੇ ਲਾਭ,
ਉਹਨਾਂ ਵਿੱਚੋਂ ਉਹਨਾਂ ਨੇ ਕਿਹਾ ਕਿ ਸਾਰੇ ਜਿਹੜੀਆਂ ਭੈਣਾਂ ਹੈ ਉਹ ਆਪਦੇ ਭਰਾਵਾਂ ਦੇ ਰੱਖੜੀ ਬੰਨਦੀਆਂ, ਸਾਡੀ ਕੋਈ ਭੈਣ ਨੀ ਤੇ ਅਸੀਂ ਸਾਡਾ ਵੀ ਰੱਖੜੀ ਬੰਨਣ ਨੂੰ ਜੀ ਕਰਦਾ। ਕਿਹਾ ਜਾਂਦਾ ਹੈ ਕਿ ਫਿਰ ਗਣੇਸ਼ ਨੇ ਜਿਹੜੀਆਂ ਉਹਨਾਂ ਦੀਆਂ ਦੋ ਪਤਨੀਆਂ ਸੀ ਰਿਧੀ ਤੇ ਸਿੱਧੀ, ਵੈਸੇ ਤਾਂ ਇਹਦੇ ਨਾਂ ਵੀ ਪ੍ਰਤੀਕਾਤਮਕ ਹੈ, ਰਿਧੀ ਤੇ ਸਿੱਧੀ ਤੇ ਸ਼ੁਭ ਲਾਭ, ਉਹ ਰਿਧੀ ਤੇ ਸਿੱਧੀ ਦੀਆਂ ਛਾਤੀਆਂ ਵਿੱਚੋਂ ਇੱਕ ਦੈਵੀ ਲਾਟ ਕੱਢੀ ਤੇ ਉਸ ਨਾਲ ਆਪਣੀ ਜਿਹੜੀ ਸ਼ਕਤੀ ਮਿਲਾ ਕੇ ਉਹਨਾਂ ਨੇ ਇੱਕ ਜਿਹਨੂੰ ਕਹਿੰਦੇ ਆ ਕੁੜੀ ਦੀ ਜਾਂ ਇੱਕ ਭੈਣ ਦੀ ਰਚਨਾ ਕੀਤੀ। ਤੇ ਉਹ ਜਿਹੜੀ ਭੈਣ ਆ ਉਹ ਕਿਹਾ ਜਾਂਦਾ ਹੈ ਕਿ ਉਸ ਭੈਣ ਨੇ ਫਿਰ ਜਿਹੜਾ ਇਹ ਕਿਹਾ ਜਾਂਦਾ ਕਿ ਭਰਾ ਦੇ ਰੱਖੜੀਆਂ ਬੰਨੀਆਂ ਤੇ ਉਹਨਾਂ ਦੀ ਰੀਝ ਪੂਰੀ ਕੀਤੀ। ਇਹ ਵੀ ਇੱਕ ਕਹਾਣੀ ਹੈ ਜਾਂ ਇਹ ਵੀ ਇੱਕ ਮਿੱਥ ਆ ਕਿ ਉਹ ਸੰਤੋਸ਼ੀ ਸੀ, ਸੰਤੋਖ ਵਾਲੀ, ਸੰਤੋਸ਼ੀ ਆਪਣੇ ਆਪ ਦੇ ਵਿੱਚ ਨਾ ਹੀ ਜਿਹੜਾ ਹੈਗਾ ਸੰਤੋਸ਼ੀ ਮਾਤਾ। ਇਹ ਵੀ ਹੈਰਾਨੀ ਵਾਲੀ ਗੱਲ ਹੈ ਕਿ ਇਹ ਕੋਈ ਮਿੱਥ ਨਾ ਪੁਰਾਣੇ ਪੁਰਾਣਾ ਵਗੈਰਾ ਵਿੱਚ ਨਹੀਂ ਮਿਲਦੀ। ਇਹ ਮਿੱਥ ਕਿਹਾ ਜਾਂਦਾ ਹੈ ਕਿ ਕੋਈ ਪਿਛਲੀ ਸਦੀ ਦੇ ਵਿੱਚ ਹੀ ਉੱਗਮੀ। ਇਹ ਕਿਹਾ ਜਾ ਸਕਦਾ ਹੈ ਕਿ ਇਹ ਮਿੱਥ ਅਚਾਨਕ ਹੀ ਫਿਲਮ ਸੰਤੋਸ਼ੀ ਮਾਂ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਚਲਿਤ ਹੋ ਗਈ। ਇਸ ਤਰ੍ਹਾਂ ਦੀਆਂ ਹੋਰ ਮਿੱਥਾਂ ਵੀ ਹੈ, ਕੋਈ ਇਤਿਹਾਸਕ ਹਵਾਲੇ ਵੀ ਮਿਲਦੇ ਆ ਰੱਖੜੀ ਦੇ। ਹਾਂ ਦੇਖੋ, ਇੱਕ ਇਹਦੇ ਇਤਿਹਾਸਕ ਹਵਾਲਾ ਅਸੀਂ ਉਹਨੂੰ ਕਹਿ ਸਕਦੇ ਹਾਂ ਨਾ ਕਿ ਜਿਹੜਾ ਮਵਾੜ ਦਾ ਰਾਜਾ ਸਾਂਘਾ ਸੀ, ਉਸ ਦੀ ਪਤਨੀ ਕਰਨਾਵਤੀ ਸੀ ਜਿਹੜੀ, ਉਸ ਨੇ ਹਮਾਯੂ ਨੂੰ ਰੱਖੜੀ ਭੇਜੀ ਸੀ ਜਦੋਂ ਉਹਨੂੰ ਪਤਾ ਸੀ ਕਿ ਜਿਹੜਾ ਕੀ ਉਹਦਾ ਨਾਮ ਯੁੱਧ ਕਰ ਬਹਾਦਰ ਸ਼ਾਹ, ਬਹਾਦਰ ਸ਼ਾਹ ਜਦੋਂ ਯੁੱਧ ਕਰ ਰਿਹਾ ਸੀ ਤਾਂ ਉਸ ਨੇ ਹਮਾਯੂ ਨੂੰ ਰੱਖੜੀ ਦਾ ਧਾਗਾ ਭੇਜਿਆ। ਦੇਖੋ ਪਤਾ ਇਤਿਹਾਸਕ ਤਾਂ ਹਵਾਲੇ ਇਹੀ ਕਹਿੰਦੇ ਆ ਕਿ ਜਿਹੜਾ ਬਹਾਦਰ ਸ਼ਾਹ ਸੀ ਉਸਨੇ ਫਿਰ ਵੀ ਹਮਲਾ ਕੀਤਾ, ਪਰ ਇਹ ਵੀ ਇਤਿਹਾਸਕ ਤੱਥ ਨੇ ਕਿ ਹਮਾਯੂ ਨੇ ਬਾਅਦ ਦੇ ਵਿੱਚ ਉਸ ਦੇ ਨਾਲ ਯੁੱਧ ਵੀ ਕੀਤਾ। ਸੋ ਇਹ ਮੈਂ ਨਾ ਕਿਤੇ ਇਹ ਵੀ ਪੜ੍ਹ ਰਿਹਾ ਸੀਗਾ ਕਿ ਜਿਹੜੇ ਹਮਾਯੂ ਦੀ ਜਿਹੜੀ ਕਹਿ ਲਓ ਕਿ ਕੋਰਟ ਦੀ ਜਿਹੜੀ ਪ੍ਰੋਸੀਡਿੰਗ ਹੈ ਜਾਂ ਜਿਹੜੀਆਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹ ਇੱਕ ਤਰ੍ਹਾਂ ਦੀਆਂ ਜੀਵਨੀਆਂ ਜਾਂ ਸਵੈ ਜੀਵਨੀਆਂ ਆਪਦੀਆਂ ਲਿਖਦੇ ਸੀ, ਉਹਦੇ ਵਿੱਚ ਇਸ ਘਟਨਾ ਦਾ ਜ਼ਿਕਰ ਨਹੀਂ ਆ, ਪਰ ਲੋਕਾਂ ਦੇ ਵਿੱਚ ਜ਼ਰੂਰ ਇਹ ਗੱਲ ਪ੍ਰਚਲਿਤ ਆ। ਦੇਖੋ ਗੱਲਾਂ ਕੁਛ ਹੁੰਦੀਆਂ ਨੇ ਬਾਅਦ ਦੇ ਵਿੱਚ ਜਿਹੜੀਆਂ ਮਿੱਥਕ ਕਥਾਵਾਂ ਬਣ ਜਾਂਦੀਆਂ ਨੇ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਓਰਲ ਹਿਸਟਰੀ ਆ ਉਸ ਦੇ ਵਿੱਚ ਕਾਫੀ ਕੁਛ ਅਦਲ ਬਦਲ ਜਾਂਦਾ ਹੈਗਾ। ਜਿੱਥੋਂ ਤੱਕ ਤੁਸੀਂ ਉਹ ਪਹਿਲਾਂ ਜਿਹੜੀ ਜਾਦੂ ਚਿੰਤਨ ਵਾਲੀ ਗੱਲ ਕੀਤੀ ਸੀ, ਜਾਂ ਇਹ ਆਪਣੇ ਆਪ ਦੇ ਵਿੱਚ ਤੁਸੀਂ ਤਾਂ ਇਹਦੇ ਤੋਂ ਕਿਤੇ ਵੱਧ ਵਧੀਆ ਜਾਣਦੇ ਹੋ, ਤੁਸੀਂ ਜਦੋਂ ਦੇਖੋਗੇ ਕਿ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਦੋਂ ਅਸੀਂ ਗਾਨਾ ਬੰਨਦੇ ਹਾਂ, ਹਰ ਕੱਪੜੇ ਨੂੰ ਅਸੀਂ ਖੰਮਣੀ ਬੰਨਦੇ ਹਾਂ, ਉਹ ਰਿੱਧੀ ਸਿੱਧੀ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ, ਇਹ ਰਿੱਧੀਆਂ ਸਿੱਧੀਆਂ ਕਰਕੇ ਅਸੀਂ ਉਹਨਾਂ ਬਦਰੂਹਾਂ ਤੋਂ ਦੂਰ ਰੱਖਦੇ ਹਾਂ ਉਸ ਵਿਅਕਤੀ ਦੀ ਰੱਖਿਆ ਕਰਨ ਲਈ। ਸੋ ਇਹ ਜਿਹੜੀ ਖੰਮਣੀ ਹੈ, ਇਹ ਜਿਹੜਾ ਧਾਗਾ ਹੈ, ਇਹ ਜਿਹੜੀ ਪਹੁੰਚੀ ਹੈ ਇੱਕ ਕਿਸਮ ਦੀ ਉਸ ਬੰਦੇ ਦੀ ਜਿਹਦੇ ਰੱਖੜੀ ਬੰਨੀ ਜਾਂਦੀ ਹੈ, ਜਿਸ ਦੇ ਪਹੁੰਚੀ ਬੰਨੀ ਜਾਂਦੀ ਹੈ, ਉਸ ਦੀ ਰੱਖਿਆ ਦਾ ਪ੍ਰਤੀਕ ਹੈ ਆਪਣੇ ਆਪ ਦੇ ਵਿੱਚ। ਸੋ ਜਿਹੜੀ ਤੁਸੀਂ ਗੱਲ ਅੱਗੇ ਭੈਣਾਂ ਵਾਲੀ ਕੀਤੀ ਸੀ, ਸੰਤੋਸ਼ੀ ਜਾਂ ਸਬਰ ਸੰਤੋਖਣ, ਸਾਡੀ ਲੋਕ ਕਥਾ ਦੇ ਵਿੱਚ ਔਰਤ ਨੂੰ ਸਦਾ ਹੀ ਸਬਰ ਸੰਤੋਖਣ ਕਿਹਾ ਜਾਂਦਾ। ਅਸਲ ਵਿੱਚ ਗੱਲ ਤਾਂ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ ਕਿ ਪ੍ਰਾਪਰਟੀ ਦਾ ਸਾਰਾ ਜਿਹੜਾ ਸੱਭਿਆਚਾਰਕ ਤੌਰ ਤੇ ਅਧਿਕਾਰ ਹੈ ਉਹ ਮਰਦ ਦੇ ਕੋਲ ਹੈ, ਔਰਤ ਨਾ ਵੀ ਚਾਹੇ ਉਹਨੂੰ ਸਬਰ ਸੰਤੋਖਣ ਤਾਂ ਬਣਨਾ ਹੀ ਪੈਂਦਾ। ਦੇਖੋ ਬਾਰੇ ਬਾਤ ਚਾਹੁੰਦੇ ਆ, ਥੋੜੀ ਜਿਹੀ ਗੱਲ ਹੋਰ ਕਹਿਣਾ ਚਾਹੁੰਦਾ ਸੀਗਾ ਕਿ ਜਿਸ ਨੂੰ ਆਪਾਂ ਜੇ ਹਿਸਟੋਰੀਕਲੀ ਪਿੱਛੇ ਵੱਲ ਟਰੇਸ ਕਰੀਏ ਕਿ ਸਾਡੇ ਕੋਲ ਇੱਕ ਤਾਂ ਇਹ ਮਿਲ ਗਿਆ ਕਿ ਭਵਿਸ਼ ਪ੍ਰਾਂਤ ਦੇ ਵਿੱਚ ਯਦਾਸ਼ਟਰਪੇਸ਼ਨ ਵਾਲੀ ਗੱਲ ਜਿਹੜੀ ਤੁਸੀਂ ਕਥਾ ਸੁਣੀ, ਜੀ ਜੀ, ਇੱਕ ਇਹ ਸੰਤੋਸ਼ੀ ਮਾਤਾ ਵਾਲੀ ਕਥਾ ਹੋ ਗਈ, ਇੱਕ ਇਹ ਹੋ ਗਿਆ ਕਿ ਇਹ ਰਾਜਪੁਤਾਨੇ ਦੇ ਵਿੱਚ ਘਟਨਾ ਵਾਪਰੀ ਆਪਣੀ ਕਰਨਾਵਤੀ ਆ, ਪਰ ਉਸ ਤੋਂ ਵੀ ਇੱਕ ਹੋਰ ਘਟਨਾ ਵੀ ਵਾਪਰਦੀ ਦਿਖਾਈ ਦਿੰਦੀ ਆ ਕਿ ਜਿੱਥੇ ਸ਼ਿਕੰਦਰ ਆ ਜਿਹੜਾ ਉਹ ਅਲੈਗਜ਼ੈਂਡਰ ਜਿਹਨੂੰ ਕਹਿੰਦੇ ਆ, ਸ਼ਿਕੰਦਰ ਆ ਜਿਹੜਾ ਜਿੱਤਦਾ ਆ ਰਿਹਾ, ਤੇ ਜਿੱਤਦਾ ਆ ਰਿਹਾ ਤੇ ਉਹਨੇ ਜਿੱਤਿਆ ਤਾਂ ਪਰਸ਼ੀਆ ਦਾ ਮਾ ਕੇ ਰਾਜ ਜਿੱਤ ਲਿਆ, ਤੇ ਜਿਹੜੀ ਪਰਸ਼ੀਆ ਦੀ ਮਾ ਕੇ ਰਾਜਕੁਮਾਰੀ ਸੀਗੀ ਰਕਸਾਨਾ ਜਾਂ ਜਿਹਨੂੰ ਰਕਸੋਨਾ ਕਹਿੰਦੇ ਆ ਇੰਗਲਿਸ਼ ਚ, ਉਹ ਜਿਹੜੀ ਹੈਗੀ ਆ ਉਹਦੇ ਨਾਲ ਉਹਦੀ ਮੁਹੱਬਤ ਸੀ, ਤੇ ਉਹਨੂੰ ਇਹ ਸੀ ਕਿ ਇਹ ਅੱਗੇ ਵੱਧਦਾ ਜਾ ਰਿਹਾ, ਜਦੋਂ ਇਹ ਪਰੂ
ਰਾਜੇ ਨਾਲ ਪੋਰਸ ਜਿਹਨੂੰ ਅਸੀਂ ਕਹਿੰਦੇ ਆ ਪੋਰਸ ਨਾਲ ਜਦੋਂ ਇਹਦਾ ਟਾਕਰਾ ਹੋਇਆ ਤਾਂ ਪੋਰਸ ਇਹਨੂੰ ਕਿਤੇ ਮਾਰ ਨਾ ਦੇਵੇ ਕਿਹਾ ਜਾਂਦਾ ਕਿ ਉਹਨੇ ਪੋਰਸ ਨੂੰ ਰੱਖੜੀ ਭੇਜੀ ਤੇ ਇਹ ਕਿਹਾ ਕਿ ਤੂੰ ਮੇਰਾ ਧਰਮ ਦਾ ਭਰਾ ਹੈ ਤੇ ਤੂੰ ਸ਼ਕੰਦਰ ਨੂੰ ਨਹੀਂ ਮਾਰਨਾ ਇਹ ਵੀ ਇੱਕ ਗੱਲ ਸੁਣੀ ਦੀ ਹੈ ਪਰ ਕਿਤੇ ਤਾਂ ਪੁਰੋਹਿਤ ਬਣ ਰਿਹਾ ਰੱਖਣਾ ਕਿਤੇ ਜਿਹੜੀ ਰੱਖੜੀ ਉਹ ਪਤਨੀ ਭੇਜ ਰਹੀ ਹੈ ਕਿਤੇ ਜਿਹੜੀ ਹੈਗੀ ਰੱਖਿਆ ਲਈ ਕਿਸੇ ਅਣਜਾਣ ਬੰਦੇ ਨੂੰ ਉਹ ਚਾਹੇ ਹਮਾਯੂ ਹੋਵੇ ਤੇ ਚਾਹੇ ਉਹ ਸ਼ਕੰਦਰ ਹੋਵੇ ਸ਼ਕੰਦਰ ਦੀ ਮਾਂ ਕੇ ਮਸ਼ੂਕ ਹੀ ਕਿਹਾ ਜਾ ਸਕਦਾ ਹੈ ਰਕਸੋਨਾ ਵੱਲੋਂ ਪੋਰਸ ਨੂੰ ਭੇਜੀ ਹੋਵੇ ਤੇ ਇਹ ਭੈਣ ਭਰਾਵਾਂ ਦੇ ਪਿਆਰ ਵਾਲੀ ਉੱਤਰੀ ਭਾਰਤ ਚ ਜਿਵੇਂ ਇਹ ਪ੍ਰਚਲਿਤ ਹੋ ਗਈ ਅੱਜ ਦੇ ਯੁੱਗ ਚ ਪ੍ਰਚਲਿਤ ਹੋ ਗਈ ਆਪਾਂ ਕਹਿ ਸਕਦੇ ਹਾਂ ਕਿ ਗਣੇਸ਼ ਵਾਲੀ ਕਥਾ ਤਾਂ ਕਹਿੰਦੀ ਹੈ ਕਿ ਇਹ ਭੈਣ ਭਰਾਵਾਂ ਦਾ ਹੈਗਾ ਇਹ ਜਿਹੜਾ ਉਹਦੇ ਵੱਟੇ ਭਰਾ ਜਿਹੜਾ ਹੈਗਾ ਆਪਾਂ ਕਹਿੰਦੇ ਹਾਂ ਕਿ ਪੀਲੀ ਪਹੁੰਚੀ ਬੰਨੀ ਜਾਂਦੀ ਆ ਕੇਸਰ ਵਾਲੀ ਪਹੁੰਚੀ ਬੰਨੀ ਜਾਂਦੀ ਆ ਗੁੱਟ ਤੇ ਬੰਨੀ ਜਾਂਦੀ ਆ ਭੈਣਾਂ ਪੇਕੇ ਆ ਕੇ ਬੰਨਦੀਆਂ ਨੇ ਪਰ ਭਰਾ ਵੀ ਉਹਨੂੰ ਕੁਛ ਦਿੰਦੇ ਨੇ ਉਦੋਂ ਸੂਟ ਪੈਸੇ ਜਾਂ ਕੋਈ ਵੀ ਚੀਜ਼ ਉਹਨੂੰ ਤੋਹਫਾ ਦਿੰਦੇ ਤੁਸੀਂ ਇਹ ਜਾਇਦਾਦ ਨਾਲ ਜੋੜਨਾ ਚਾਹ ਰਹੇ ਸੀਗੇ ਮੈਨੂੰ ਇਹ ਸਮਝ ਨਹੀਂ ਲੱਗੀ ਵੀ ਭੈਣ ਭਰਾ ਦੇ ਪਿਆਰ ਨੂੰ ਇਹ ਜਾਇਦਾਦ ਵਾਲੇ ਪਾਸੇ ਨੂੰ ਤੁਸੀਂ ਕਿਵੇਂ ਜੋੜਿਆ ਅਸਲ ਦੇ ਵਿੱਚ ਤਾਂ ਜਦੋਂ ਕੋਈ ਕਿਸੇ ਦੇ ਪਹੁੰਚੀ ਬੰਦਾ ਜਿਵੇਂ ਤੁਸੀਂ ਪਿੱਛੇ ਤੋਂ ਇਹ ਸਾਰੀਆਂ ਗੱਲਾਂ ਕੀਤੀਆਂ ਚਾਹੇ ਪਤਨੀ ਇਹ ਬੰਦੀ ਹੈ ਚਾਹੇ ਅਸਲ ਦੇ ਵਿੱਚ ਤਾਂ ਉਹ ਉਸ ਵਿਅਕਤੀ ਦੀ ਸਰੀਰਕ ਸੁਰੱਖਿਆ ਉਸ ਦੀ ਸਮਾਜਿਕ ਸੁਰੱਖਿਆ ਤੇ ਉਸ ਦੀ ਆਰਥਿਕ ਸੁਰੱਖਿਆ ਦਾ ਜਿੰਮਾ ਚੱਕਦਾ ਠੀਕ ਹੈ ਜਿਸ ਵਿਅਕਤੀ ਦੇ ਬੰਨੀ ਜਾਂਦੀ ਹੈ ਰੱਖੜੀ ਜਿਹੜੀ ਵੀ ਪੰਛੀ ਬੰਨੀ ਜਾਂਦੀ ਹੈ ਉਸ ਤੋਂ ਕਮਿਟਮੈਂਟ ਲਈ ਜਾਂਦੀ ਹੈ ਕਿ ਆਪਣਾ ਇਹ ਰਿਸ਼ਤਾ ਹੈ ਤੁਹਾਨੂੰ ਪਤਾ ਕਿ ਆਪਣੇ ਖਾਸ ਕਰਕੇ ਸਮਾਜ ਦੇ ਜਾਂ ਸੱਭਿਆਚਾਰ ਦੇ ਵਿੱਚ ਤਾਂ ਇਹ ਗੱਲ ਵਿਸ਼ੇਸ਼ ਹੈ ਕਿ ਜਿਹੜੀ ਜ਼ੁਬਾਨ ਕਰ ਲਈ ਜਿਹੜੀ ਕਮਿਟਮੈਂਟ ਕਰ ਲਈ ਉਸ ਤੇ ਖਰਾ ਉਤਰਨਾ ਜੇ ਕੋਈ ਵਿਅਕਤੀ ਉਸ ਤੇ ਖਰਾ ਨਹੀਂ ਉਤਰਦਾ ਤਾਂ ਉਸ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਇਹ ਆਪਾਂ ਸਮਝਦੇ ਹਾਂ ਠੀਕ ਹੈ ਪੱਗ ਬਟਾਈ ਜਾਂਦੀ ਹੈ ਚੁੰਨੀਆਂ ਬਟਾਈਆਂ ਜਾਂਦੀਆਂ ਕਮਿਟ ਕੀਤਾ ਜਾਂਦਾ ਹੈ ਇਹਨਾਂ ਚੀਜ਼ਾਂ ਦੇ ਨਾਲ ਇਸੇ ਤਰ੍ਹਾਂ ਹੀ ਇਹ ਜਿਹੜੀ ਪਹੁੰਚੀ ਹੈ ਇਹ ਕਮਿਟ ਕਰਾਉਂਦੀ ਹੈ ਉਹ ਸਾਰੀਆਂ ਚੀਜ਼ਾਂ ਜਿਹੜਾ ਵੀ ਕਿਸੇ ਦੀ ਆਰਥਿਕਤਾ ਦਾ ਜਿੰਮਾ ਚੱਕਦਾ ਉਸ ਦੀ ਸੁਰੱਖਿਆ ਦਾ ਜਿੰਮਾ ਚੱਕਦਾ ਉਹ ਰੱਖੜੀ ਬਣਾਏਗਾ ਪਹੁੰਚੀ ਬਣਾਏਗਾ ਹੁਣ ਜਿਹੜੀ ਤੁਸੀਂ ਪ੍ਰੋਹਤ ਵਾਲੀ ਗੱਲ ਕੀਤੀ ਹੈ ਹੁਣ ਪ੍ਰੋਹਤ ਕੀ ਹੈ ਉਸ ਨੇ ਆਪਣੇ ਜਜਮਾਨਾਂ ਦੀ ਰੱਖਿਆ ਕਰਨੀ ਹੈ ਕਹਿ ਲਓ ਆਪਣੀ ਅਧਿਆਤਮਕ ਸ਼ਕਤੀ ਨਾਲ ਉਹਨਾਂ ਦੀ ਰੱਖਿਆ ਕਰਨੀ ਹੈ ਤੁਸੀਂ ਦੇਖਿਆ ਹੋਣਾ ਕਿ ਰੱਖੜੀ ਵਾਲੇ ਦਿਨ ਪਿੰਡਾਂ ਦੇ ਵਿੱਚ ਪੰਡਤ ਜਿਹੜੇ ਪ੍ਰੋਹਤ ਆ ਜਾਂ ਪਿੰਡਤ ਆ ਬੰਦ ਹੈ ਕਿ ਮੈਂ ਤੇਰੀ ਅਧਿਆਤਮਕ ਸੁਰੱਖਿਆ ਕਰੂੰਗਾ ਤੂੰ ਮੇਰੀ ਕਿਉਂਕਿ ਜਿਹੜੀਆਂ ਭੈਣਾਂ ਨੇ ਗੀਆਂ ਉਹ ਵਿਆਹ ਕੇ ਦੂਜੇ ਘਰ ਚੱਲੀਆਂ ਜਾਂਦੀਆਂ ਨੇਗੀਆਂ ਉਹਨਾਂ ਦੀ ਸਰੀਰਕ ਸੁਰੱਖਿਆ ਹੁਣ ਉਹ ਬਗਾਨੇ ਘਰ ਜਾਂਦੀਆਂ ਨੇਗੀਆਂ ਉੱਥੇ ਉਹਨਾਂ ਨੂੰ ਦੁੱਖ ਤਕਲੀਫ ਆਉਂਦਾ ਇਹਦੀ ਜ਼ਿੰਮੇਵਾਰੀ ਕਿਹਦੇ ਸਿਰ ਆ ਸਭ ਨੂੰ ਪਤਾ ਕਿ ਮਾਂ ਪਿਓ ਤਾਂ ਬਾਅਦ ਦੇ ਪਹਿਲਾਂ ਹੀ ਚਲੇ ਜਾਣਗੇ ਜਿਹੜੇ ਇਹਨੇ ਬਾਅਦ ਦੇ ਵਿੱਚ ਨਿਭਣਾ ਹੈ ਭੈਣ ਤੱਕ ਉਹ ਭਰਾ ਹੀ ਬਚਦੇ ਨੇ ਪੇਕੇ ਘਰ ਦੇ ਵਿੱਚ ਸੋ ਉਹਨਾਂ ਦੀ ਸਰੀਰਕ ਸੁਰੱਖਿਆ ਉਹਨਾਂ ਦੀ ਆਰਥਿਕ ਸੁਰੱਖਿਆ ਤੇ ਉਹਨਾਂ ਦੀ ਸਮਾਜਿਕ ਸੁਰੱਖਿਆ ਕੋਈ ਵੀ ਬੰਦਾ ਜੇ ਤੁਸੀਂ ਦੇਖਿਆ ਹੋਣਾ ਕਿ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਕੀ ਕਿਤੇ ਵੀ ਜੇ ਇਹ ਪਤਾ ਲੱਗ ਜੇ ਮੇਰੀ ਭੈਣ ਨੂੰ ਇਹ ਕਿਹਾ ਹੈ ਤੁਹਾਨੂੰ ਪਤਾ ਹੀ ਹੈ ਕਿ ਭਰਾ ਕਿਵੇਂ ਆਪੋ ਬਾਹਰ ਹੋ ਜਾਂਦੇ ਨੇ ਉਸ ਦੇ ਲਈ ਜਾਨ ਵਾਰ ਦਿੰਦੇ ਨੇਗੇ ਤੇ ਇਸੇ ਤਰ੍ਹਾਂ ਹੀ ਸਹੁਰੇ ਘਰ ਜਾ ਕੇ ਉਹ ਉਹਨਾਂ ਨੂੰ ਉਮਰ ਭਰ ਨਿਭਾਉਣਾ ਪੈਂਦਾ ਅਸਲ ਦੇ ਵਿੱਚ ਆਏ ਸਾਲ ਉਸ ਦਿਨ ਉਸ ਨੂੰ ਇੱਕ ਕਿਸਮ ਦਾ ਯਾਦ ਕਰਾਇਆ ਜਾਂਦਾ ਕਿ ਇਹ ਤੇਰੀ ਜ਼ਿੰਮੇਵਾਰੀ ਹੈ ਹੁਣ ਜਿਹੜੇ ਪੈਸੇ ਵੀ ਦਿੱਤੇ ਜਾਂਦੇ ਨੀ ਕੀ ਤੁੱਕ ਹੈ ਪੈਸੇ ਦੇਣ ਦੀ ਇੱਕ ਕਮਿਟਮੈਂਟ ਕਰ ਲਈ ਅਸਲ ਦੇ ਵਿੱਚ ਉਹ ਤਾਂ ਇੱਕ ਮੈਟਾਫਰ ਹੈ ਪੈਸੇ ਦੇਣਾ ਤਾਂ ਚਾਹੇ ਉਹਨੂੰ 11 ਰੁਪਏ ਦੇ ਦਿਓ 1100 ਦੇ ਦਿਓ 11000 ਦੇ ਦਿਓ ਆਪਣੀ ਸਮਰੱਥਾ ਅਨੁਸਾਰ ਉਹ ਇਹ ਦੱਸਣਾ ਕਿ ਦੇਖ ਮੈਂ ਤੇਰੀ ਆਰਥਿਕਤਾ ਦਾ ਇੱਕ ਜ਼ਿੰਮਾ ਚੱਕ ਰਿਹਾ ਹੈਗਾ ਅੱਛਾ ਇਹ ਵੀ ਤੁਹਾਨੂੰ ਲੱਗਦਾ ਹੈ ਕਿਸੇ ਵਿਸ਼ੇਸ਼ ਧਰਮ ਦਾ ਹੈ ਜਾਂ ਇਹ ਲੋਕ ਧਰਮ ਦੀ ਦੇਖੋ ਹੈ ਤਾਂ ਇਹ ਲੋਕ ਧਰਮ ਹੀ ਕਿਉਂਕਿ ਜੇ ਦੇਖੀਏ ਸਾਰੇ ਧਰਮਾਂ ਦੇ ਲੋਕ ਹੀ ਤਕਰੀਬਨ ਮੇਰਾ ਖਿਆਲ ਹੈ ਇਹ ਸਾਰੇ ਮਨਾਉਂਦੇ ਹੀ ਹੈ ਇਸ ਚੀਜ਼ ਨੂੰ ਇਹਨੂੰ ਸਾਨੂੰ ਉਸ ਤਰ੍ਹਾਂ ਇੱਕ ਵਿਸ਼ੇਸ਼ ਧਰਮ ਨਾਲ ਤਾਂ ਨਹੀਂ ਜੋੜਨਾ ਚਾਹੀਦਾ ਜ਼ਿਆਦਾਤਰ ਜਿਹੜਾ ਹੈਗਾ ਉਹ ਹਿੰਦੂ ਸਮਾਜ ਤੇ ਸਿੱਖ ਸਮਾਜ ਦੇ ਵਿੱਚ ਹੀ ਪ੍ਰਚਲਿਤ ਆ ਸਿੱਖ ਸਮਾਜ ਚ ਘੱਟ ਹਿੰਦੂ ਸਮਾਜ ਚ ਜ਼ਿਆਦਾ ਪ੍ਰਚਲਿਤ ਹੈਗਾ ਮੈਂ ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਚਾਹ ਰਿਹਾ ਸੀਗਾ ਕਿ ਕਿਤੇ ਇਹ ਤੇ ਨਹੀਂ ਕਿ ਜਿਹੜੀ ਭੈਣ ਆ ਉਹ ਆਪਣੀ ਸਾਰੀ ਜਿਹੜੀ ਜਾਇਦਾਦ ਆ ਜਿਹੜੀ ਗੱਲ ਤੁਸੀਂ ਪਹਿਲਾਂ ਕਹਿ ਸੀ ਉਹ ਆਪਦੇ ਵੀਰਾਂ ਲਈ ਛੱਡ ਕੇ ਜਾਂਦੀ ਆ ਤਾਂ ਫੇਰ ਇਹ ਤਾਂ ਨਹੀਂ ਕਿ ਕਿਤੇ ਉਹਨੂੰ ਵਾਰ ਵਾਰ ਕਮਿਟਮੈਂਟ ਯਾਦ ਕਰਾਈ ਜਾਂਦੀ ਹੈ ਕਿ ਵੈਸੇ ਤੂੰ ਮੇਰੇ ਦੁੱਖ ਦੇ ਸੁੱਖ ਦੇ ਮਾਨਸਿਕ ਤੌਰ ਤੇ ਜੇ ਮੈਨੂੰ ਕਦੇ ਲੋੜ ਪਵੇ ਤਾਂ ਆਰਥਿਕ ਤੌਰ ਤੇ ਤੂੰ ਖੜਨਾ ਹੈ
ਮੇਰੇ ਨਾਲ ਖੜਨਾ। ਦੇਖੋ ਇਹ ਯਾਦ ਵੀ ਕਰਾਇਆ ਜਾਂਦਾ, ਤੁਸੀਂ ਇਹ ਦੇਖਿਓ ਕਿ ਜਿੰਨਾ ਘਰਾਂ ਦੇ ਵਿੱਚ ਜਿਹੜੀਆਂ ਭੈਣਾਂ ਨੇ ਅਗਰ ਉਹ ਆਪਦਾ ਹਿੱਸਾ ਬਣਾ ਲੈਂਦੀਆਂ, ਉਸ ਤੋਂ ਬਾਅਦ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਖਟਾਸ ਇਹੀ ਆਉਂਦੀ ਹੈ ਕਿ ਕਦੇ ਨਾ ਤਾਂ ਰੱਖੜੀ ਬੰਨਣ ਜਾਂਦੀਆਂ ਤੇ ਨਾ ਹੀ ਫਿਰ ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਦਾ ਕੋਈ ਮਾਣ ਸਤਿਕਾਰ ਹੁੰਦਾ। ਜੇ ਮੋਹ ਪਿਆਰ ਹੋਵੇ, ਇਕੱਲਾ ਇਹ ਕਮਿਟਮੈਂਟ ਨਾ ਹੋਵੇ, ਫਿਰ ਤੋਂ ਬਾਅਦ ਚ ਵੀ ਉਵੇਂ ਵਰਤਣ। ਜਦੋਂ ਉਹ ਆਪਣੀ ਪ੍ਰਾਪਰਟੀ ਲੈ ਜਾਂਦੀਆਂ, ਉਸ ਤੋਂ ਬਾਅਦ ਉਹਨਾਂ ਦਾ ਖਿਆਲ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਰੋਈ ਸਮਝੇ ਜਾਂਦੇ ਨਾ। ਕੋਈ ਯੁੱਗ ਦੀ ਗੱਲ ਹੈ, ਹਾਂ ਉਹ ਤਾਂ ਹੁਣ ਰੱਖੜੀਆਂ ਦਾ ਰੂਪ ਵੀ ਬਦਲ ਗਿਆ। ਜਿਹੜੀਆਂ ਰੱਖੜੀਆਂ ਉਹ ਸੂਤ ਦਾ ਧਾਗਾ ਹੀ ਸੀ, ਕੰਮਣੀ ਹੀ ਸੀ, ਤਾਂ ਹੁਣ ਜਿਹੜਾ ਉਹਦਾ ਰੂਪ ਨਹੀਂ। ਇਹ ਕੋਈ ਜ਼ਰੂਰੀ ਨਹੀਂ, ਜਦੋਂ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਕਾ ਭਰਾ ਹੈ ਪ੍ਰਾਪਰਟੀ ਤਾਂ ਉਹਦੇ ਕੋਲੇ ਜਾਣੀ ਹੈ, ਉਸ ਤੋਂ ਬਿਨਾਂ ਵੀ ਜੇ ਕੋਈ ਆਦਮੀ ਕਿਸੇ ਔਰਤ ਨੂੰ ਭੈਣ ਕਹਿੰਦਾ ਹੈ ਤਾਂ ਉਹ ਉਸ ਦੀ ਸਰੀਰਕ ਜ਼ਿੰਮੇਵਾਰੀ ਦਾ, ਸਰੀਰਕ ਸੁਰੱਖਿਆ ਦਾ ਜ਼ਿੰਮਾ ਚੱਕਦਾ ਹੈ, ਉਸ ਦੀ ਸਮਾਜਿਕ ਸੁਰੱਖਿਆ ਦਾ ਜ਼ਿੰਮਾ ਚੱਕਦਾ ਹੈ, ਲੋੜ ਪੈਣ ਤੇ ਆਰਥਿਕ ਤੌਰ ਤੇ ਮਦਦ ਵੀ ਕਰਦਾ ਹੈ। ਇੱਕ ਇੱਕ ਵੈਸਟ ਦੇ ਵਿੱਚ ਵੀ ਬਹੁਤ ਸਾਰੇ ਦਿਨ ਮਨਾਏ ਜਾਂਦੇ ਆ ਕਿ ਫਾਦਰ ਡੇਜ਼, ਮਦਰ ਡੇ, ਫਰੈਂਡਸ਼ਿਪ ਡੇਜ਼ ਵਗੈਰਾ, ਸ਼ਾਇਦ ਵੈਸਟ ਦੇ ਵਿੱਚ ਕੋਈ ਸਿਸਟਰ ਡੇ ਨਹੀਂ। ਚਾਹੇ ਇਹਨੂੰ ਇਹ ਵੀ ਕਿਹਾ ਜਾ ਸਕਦਾ ਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਇਹ ਸਿਸਟਰ ਡੇ ਆ ਜਿਹੜਾ ਭੈਣਾਂ ਦਾ ਤਿਉਹਾਰ, ਭੈਣਾਂ ਦਾ ਦਿਨ ਹੈਗਾ। ਮੈਨੂੰ ਇਹ ਲੱਗਦਾ ਹੈ ਕਿ ਇਹਦੀਆਂ ਬਹੁਤ ਸਾਰੀਆਂ ਪਰਤਾਂ ਜਿਹੜੀਆਂ ਸਾਰੇ ਸ਼ਾਇਦ ਇੱਕ ਪ੍ਰੋਗਰਾਮ ਵਿੱਚ ਫਰੋਲੀਆਂ ਜਾਣੀਆਂ ਸੰਭਵ ਨਹੀਂ ਹੋਣਗੀਆਂ। ਇਸ ਦੇ ਬਾਵਜੂਦ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਭੈਣਾਂ ਭਰਾਵਾਂ ਦੇ ਪਿਆਰ ਦਾ ਵੀ ਇਹ ਦਿਨ ਹੈਗਾ। ਇੱਕ ਇਹ ਵੀ ਹੈਗਾ ਕਿ ਪਿਆਰ ਤੋਂ ਇਲਾਵਾ ਇੱਕ ਬੜੇ ਵਾਰੀ ਜਿਹੜੀਆਂ ਪਰਿਵਾਰਾਂ ਦੇ ਵਿੱਚ ਮਨ ਮਟਾਓ ਵੀ ਹੋ ਜਾਂਦੇ ਆ, ਉਹ ਮਨ ਮਟਾਓ ਮਟਾਉਣ ਦਾ ਵੀ ਇਹ ਦਿਨ ਹੈਗਾ। ਨਹੀਂ, ਇਸ ਦੇ ਨਾਲ ਇੱਕ ਗੱਲ ਹੋਰ ਵੀ ਆਪਾਂ ਜੋੜ ਦਿੰਦੇ ਹਾਂ ਕਿ ਪ੍ਰਾਪਰਟੀ ਤਾਂ ਆਪਾਂ ਨੂੰ ਪਤਾ ਕਿ ਹਾਲ ਦੀ ਘੜੀ ਦੂਰ ਦੀ ਗੱਲ ਹੈ ਸੱਭਿਆਚਾਰਕ ਤੌਰ ਤੇ, ਜੇ ਨਹੀਂ ਵੀ ਦਿੱਤੀ ਜਾਂਦੀ ਘੱਟੋ ਘੱਟ ਸੱਚਮੁੱਚ ਜੇ ਭੈਣਾਂ ਤੇ ਜਦੋਂ ਇਹ ਜੀ ਕੋਈ ਭੀੜ ਆਉਂਦੀ ਹੈ ਉਹਨਾਂ ਹਾਲਤਾਂ ਦੇ ਵਿੱਚ ਦੇਖੋ ਕਰਜ਼ਾ ਚੱਕ ਕੇ ਵੀ ਫਿਰ ਉਹਨਾਂ ਦੀ ਮਦਦ ਤਾਂ ਕੀਤੀ ਜਾਂਦੀ ਹੈ ਹਰ ਹਾਲਤ ਦੇ ਵਿੱਚ। ਇਹ ਸਾਡੇ ਸੱਭਿਆਚਾਰ ਦਾ ਥੋੜਾ ਜਿਹਾ ਪਲੱਸ ਪੁਆਇੰਟ ਵੀ ਹੈ ਕਿ ਇਸ ਗੱਲੋਂ ਕਮਿਟਮੈਂਟ ਹੈ ਕਿ ਹਰ ਹਾਲਤ ਉਸ ਦੀ ਮਦਦ ਕੀਤੀ ਜਾਵੇ, ਜਿਸ ਤਰ੍ਹਾਂ ਵੀ ਕੀਤੀ ਜਾਵੇ, ਅਗਰ ਉਸ ਤੇ ਭੀੜ ਬਣੀ ਹੋਈ ਹੈ ਜੀ। ਅੱਜ ਕੱਲ੍ਹ ਇਹ ਗੱਲ ਮੀਡੀਆ ਤੇ ਇੱਕ ਹੋਰ ਗੱਲ ਵੀ ਬਹੁਤ ਪ੍ਰਚਲਿਤ ਹੋਈ ਵੀ ਹੈ ਕਿ ਇਹ ਉਸ ਜ਼ਮਾਨਾ ਸੀ ਕਿ ਜਦੋਂ ਭੈਣਾਂ ਜਿਹੜੀਆਂ ਉਹ ਘਰ ਰਹਿੰਦੀਆਂ ਸੀ ਤੇ ਆਰਥਿਕ ਸੁਰੱਖਿਆ ਦੀ ਉਹਨਾਂ ਨੂੰ ਬਹੁਤ ਲੋੜ ਸੀਗੀ। ਹੁਣ ਜਿਹੜੇ ਬਹੁਤ ਵਾਰੀ ਜਿਹੜੀਆਂ ਹੈਗੀਆਂ ਭੈਣਾਂ ਉਹ ਕਮਾਉਂਦੀਆਂ ਵੀ ਆ ਤੇ ਉਲਟਾ ਜਿਹਨੂੰ ਕਹਿੰਦੇ ਆ ਵੀ ਭਰਾਵਾਂ ਨੂੰ ਉਹ ਸਪੋਰਟ ਵੀ ਕਰਦੀਆਂ, ਪਰਿਵਾਰ ਚ ਰਹਿੰਦੀਆਂ ਵੀ ਸਪੋਰਟ ਕਰਦੀਆਂ, ਤੇ ਇੱਥੋਂ ਤੱਕ ਜਿਹੜੀਆਂ ਭੈਣਾਂ ਪਹਿਲਾਂ ਚਲੀਆਂ ਜਾਂਦੀਆਂ ਜਿਹਨੂੰ ਕਹਿੰਦੇ ਆਈਲੈਟਸ ਤੇ ਬੈਂਡ ਚਲੀਆਂ ਜਾਂਦੀਆਂ, ਉਹ ਫਿਰ ਭਰਾਵਾਂ ਨੂੰ ਮੰਗਾਉਂਦੀਆਂ ਵੀ ਉਹਨਾਂ ਦਾ ਆਸਰਾ ਬਣਦੀਆਂ। ਫਿਰ ਕਿਤੇ ਰਿਵਰਸ ਤਾਂ ਨੀ ਹੋਣ ਲੱਗ ਪਊਗਾ ਕਿਸੇ ਦਿਨ ਕਿ ਵੀ ਜਿਹੜੇ ਭਰਾ ਹੈ ਮਤਲਬ ਕਿ ਉਹ ਭੈਣਾਂ ਦੀ ਰੱਖੜੀ ਲੈ ਕੇ ਜਾਇਆ ਕਰਨ ਕਰਕੇ ਨਾ ਜਿਹੜੀ ਕਮਿਟਮੈਂਟ ਆ ਉਹ ਸਾਡੇ ਦਿਲਾਂ ਚ ਵੀ ਹੁੰਦੀ ਹੈਗੀ। ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਸੋ ਐ ਨਹੀਂ ਹੁੰਦਾ ਵੀ ਜੇ ਅਸੀਂ ਰੱਖੜੀ ਨਹੀਂ ਬੰਨਦੇ ਸਾਡਾ ਕੋਈ ਮੋਹ ਪਿਆਰ ਨਹੀਂ ਹੈ, ਕਿਉਂ ਵੀ ਇਸ ਨੂੰ ਦੇਖਿਆ ਜਾਂਦਾ ਵੀ ਹੁਣ ਸਥਿਤੀ ਕਾਫੀ ਬਦਲ ਗਈ ਹੈ, ਮੋਹ ਪਿਆਰ ਹੋਰ ਤਰੀਕੇ ਨਾਲ ਵੀ ਚੱਲਦਾ ਰਹਿੰਦਾ। ਪਰ ਇਸ ਦੇ ਬਾਵਜੂਦ ਮੈਨੂੰ ਇਹ ਲੱਗਦਾ ਕਿ ਜਿਹੜੇ ਪਰੰਪਰਕ ਤਿਉਹਾਰ ਆ ਉਹਦਾ ਵਿਸ਼ੇਸ਼ ਦਿਨ ਹੈ, ਸਾਉਣ ਦੀ ਪੂਰਨਮਾਸ਼ੀ ਨੂੰ ਮਾ ਕੇ ਇਹ ਮਨਾਇਆ ਜਾਂਦਾ, ਇਸ ਦੇ ਸੰਬੰਧੀ ਇਹ ਵੀ ਹੁੰਦਾ ਕਿ ਇੱਕ ਵਿਸ਼ੇਸ਼ ਦਿਨ ਤੇ ਕਿਸੇ ਵਿਸ਼ੇਸ਼ ਰਿਸ਼ਤੇ ਨੂੰ ਯਾਦ ਕਰਨਾ, ਉਹਦੇ ਵਿੱਚ ਤੋਹਫਿਆਂ ਦਾ ਵਟਾਂਦਰਾ ਕਰਨਾ ਜਾਂ ਪੈਸੇ ਲੈਣੇ ਜਾਂ ਤੋਹਫੇ ਦੇਣੇ, ਜ਼ਰੂਰੀ ਵੀ ਨਹੀਂ ਨਿਸ਼ਾਨੀ ਕੋਈ ਉਲਟਾਉਣੀ, ਇੱਕ ਦੂਸਰੇ ਨਾਲ ਨਿਸ਼ਾਨੀ ਕੋਈ ਸਾਂਝੀ ਕਰਨੀ, ਆਪਣੇ ਆਪ ਦੇ ਵਿੱਚ ਚੰਗਾ ਲੱਗਦਾ ਹੈਗਾ। ਇਹਦੇ ਨਾਲ ਹੀ ਜ਼ਿੰਦਗੀ ਆ ਜਿਹੜੀ ਉਹ ਰੰਗ ਰੰਗੀਲੀ ਤੇ ਸੋਝਮਈ ਬਣਦੀ ਆ। ਪਰ ਜਦੋਂ ਇਹ ਕਿਸੇ ਰਿਸ਼ਤੇ ਦੇ ਉੱਤੇ ਇੰਨੀ ਜ਼ਿਆਦਾ ਭਾਰੂ ਪੈ ਜੇ ਕਿ ਚਾਹੇ ਉਹਦੇ ਵਿੱਚ ਪੈਸੇ ਦਾ ਦਖਲ ਵੱਧ ਜੇ, ਚਾਹੇ ਉਹਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਨਾਲ ਜ਼ਿਆਦਾ ਮੋਹ ਜਿਤਾਉਣ ਦਾ ਮਸਲਾ ਬਣ ਜੇ, ਤਾਂ ਫਿਰ ਕਈ ਵਾਰੀ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਜਿਹੜੇ ਤਿਉਹਾਰ ਨੇ ਉਹ ਖੁਸ਼ੀਆਂ ਵੰਡਣ ਲਈ ਆ। ਨਹੀਂ, ਮੈਂ ਇੱਥੇ ਨਾ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਅੱਜ ਕੱਲ ਕਿਉਂਕਿ ਮੰਡੀ ਦਾ ਯੁੱਗ ਹੈ, ਜਿਹੜੀ ਰੱਖੜੀ ਹੈ ਨਾ ਇਹ ਵੀ ਇਹਨਾਂ ਚੀਜ਼ਾਂ ਦੀ ਭੇਟ ਚੜ ਗਈ ਹੈ। ਹੁਣ ਬਾਜ਼ਾਰ ਦੇ ਵਿੱਚ ਜਿਹੜੀਆਂ ਰੱਖੜੀਆਂ ਨੇ ਇੰਨੀਆਂ ਮਹਿੰਗੀਆਂ ਰੱਖੜੀਆਂ ਆਉਂਦੀਆਂ ਨੇ, ਕਈ ਵਾਰ ਤਾਂ ਹੁਣ ਜਿਹੜੇ ਸਰਦੇ ਪੁੱਜਦੇ ਘਰ ਹੈ ਕਿ ਚਾਂਦੀ ਦੀ ਰੱਖੜੀ ਲੈ ਕੇ ਜਾਣੀ, ਸੋਨੇ ਦੇ ਨਗ ਜੜਵਾ ਕੇ ਲੈ ਕੇ ਜਾਣੀ, ਸੋ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਅਸੀਂ ਕਰਦੇ ਹਾਂ ਨਾ, ਮੇਰਾ ਖਿਆਲ ਮੋਹ ਕਿਤੇ ਪਿੱਛੇ ਰਹਿ ਜਾਂਦਾ ਹੈਗਾ। ਪਿਆਰ ਦੀ ਪਹੁੰਚੀ ਕਾਫੀ ਹੈ, ਇਹ ਇੱਕ ਕਮਿਟਮੈਂਟ ਹੈ, ਇਸ ਲਈ ਕੋਈ ਜ਼ਰੂਰੀ ਨਹੀਂ। ਤੇ ਜਾਂ ਫਿਰ ਇਹ ਆਸ ਕੀਤੀ ਜਾਂਦੀ ਹੈ ਵੀ ਜੇ ਮੈਂ ਗਈ ਹਾਂ ਜਾਂ ਤਾਂ ਮੈਨੂੰ ਬਈ ਫਿਰ ਚੜ੍ਹਦੇ ਤੋਂ ਚੜ੍ਹਦਾ ਸੂਟ ਮਿਲੇ, ਜਾਂ ਫਿਰ ਮੈਨੂੰ ਕੋਈ ਬਹੁਤ ਮਹਿੰਗਾ ਗਿਫਟ ਮਿਲੇ, ਜੇ ਮੇਰੀ ਸਹੇਲੀ ਨੂੰ ਮਿਲ ਗਿਆ ਮੈਨੂੰ ਘੱਟ ਕਿਉਂ, ਮੈਂ ਦਿਖਾਉਂਗੀ ਕਿਸ ਨੂੰ। ਸੋ ਇਹ ਦਿਖਾਉਣ ਵਾਲੀਆਂ ਚੀਜ਼ਾਂ ਨੇ, ਇਹ ਮਹਿਸੂਸ ਕਰਨ ਵਾਲੀਆਂ ਚੀਜ਼ਾਂ ਨੇ, ਇਹ ਭੈਣ ਭਰਾਵਾਂ ਦਾ ਆਪਸੀ ਮੋਹ ਹੈ, ਇਹਨੂੰ ਮੋਹ ਤੱਕ ਰੱਖਣਾ ਚਾਹੀਦਾ, ਸੋ ਮੰਡੀ ਤੋਂ ਬਚਾਉਣਾ ਚਾਹੀਦਾ। ਪਰ ਤੁਹਾਨੂੰ ਪਤਾ ਜਿਵੇਂ ਹਰ ਤਿਉਹਾਰ ਸਾਡੇ ਨਾਲ ਹੋ ਰਿਹਾ, ਹੋਰ ਰੱਖੜੀ ਨਾਲ ਵੀ ਇਵੇਂ ਹੀ ਰਿਹਾ। ਚਲੋ,
मैं समझदा कि आप रखड़ी दे इतिहास जुड़िया मिथ कथावां जो अज के समाजिक प्रसंगा कुछ गल्लां उन्हां नाल संबंधित तुहाडे नाल सांझियां कीतियां और इहदे बड़े पसार ने किसी होर प्रोग्राम विच सांझे करांगे। साडे दर्शक सानूं इहदे बारे थोड़ी फीडबैक देणगे। एक बार मैं इह जरूर कहना हैगा कि तुसीं अपनी राय भी दिओ। ते सब तों जिहड़ी जरूरी गल हैगी आ कि इह जिहड़े रंगले तिहार आ इह आउंदे रहिण ते इस नूं मनाउंदे रहिए ते सारियां भैणां नूं ते सारे भरावां नूं इक वार फिर रखड़ी दियां बहुत बहुत वधाइयां बहुत बहुत मुबारक तुहाडे लई। ये दिन ये रिश्ते दे विच मिठास लेके आवे खुशी लेके आवे।